एवरीवन वेलकम बैक टू माय चैनल दिस इज आशीष भारद्वाज। ਅੱਜ ਦੀ ਵੀਡੀਓ 'ਚ ਮੈਂ ਰੀਡਿੰਗ ਸੋਲਵ ਕਰੂੰਗਾ ਤਾਂ ਕਿ ਤੁਹਾਨੂੰ ਆਈਡੀਆ ਹੋਵੇ ਸਟੂਡੈਂਟਸ ਨੂੰ ਕਿ ਮੈਂ ਰੀਡਿੰਗ ਕਿੱਦਾਂ ਕਰਦਾ ਹੈ। ਟਰਸਟ ਮੀ ਮੈਨੂੰ ਵੀ ਸਾਰੇ ਇੰਗਲਿਸ਼ ਦੇ ਵਰਡਸ ਨਹੀਂ ਪਤਾ ਤੇ ਜ਼ਰੂਰੀ ਵੀ ਨਹੀਂ ਹੈ ਕਿ ਤੁਹਾਨੂੰ ਵਰਡਸ ਦੇ ਮਤਲਬ ਪਤਾ ਹੋਣੇ ਚਾਹੀਦੇ ਆ। ਠੀਕ ਹੈ, ਯੂ ਵਿਲ ਗੈਟ ਦੀ ਆਈਡੀਆ ਹਾਊ ਆਈ ਡੂ ਤੇ ਆਈ ਵਿਲ ਸੁਜੈਸਟ ਯੂ ਸਟੂਡੈਂਟਸ ਟੂ ਇਦਾਂ ਦੇ ਇਸ ਮੈਥਡ ਨਾਲ ਟਰਾਈ ਕਰਨ ਦੀ ਕੋਸ਼ਿਸ਼ ਕਰੋ ਤੇ ਜ਼ਰੂਰ ਮੈਨੂੰ ਆਪਣਾ ਫੀਡਬੈਕ ਦਿਓ ਕਿ ਤੁਹਾਨੂੰ ਇਦਾਂ ਇੰਪਰੂਵਮੈਂਟ ਫੀਲ ਹੋਈ ਕਿ ਨਹੀਂ। ਠੀਕ ਹੈ, ਲੈਟਸ ਜੰਪ ਇਨਟੂ ਦਿਸ ਇਜ਼ ਦਾ ਪੈਸੇਜ। ਅੱਜ ਦਾ ਪੈਸੇਜ ਆਪਣਾ ਹੈ ਦ ਕੋਲੰਬੀਅਨ ਐਕਸਚੇਂਜ। ਇਹ ਪੈਸੇਜ ਆ एंड ये क्वेश्चन आ। सब तो पहला क्वेश्चन है हैडिंग्स वाले। ठीक है, मैं एक चीज़ नोटिस करूंगा सब तो पहला कि इतने रिपीट वाला लिखा है कि यू कैन रिपीट एट द कुछ नहीं लिखा सो आंसर रिपीट नहीं होना। उस तो बाद है कि ट्रू फॉल्स नॉट गिवन। उस तो बाद है कि अपने ब्लैंक्स नो मोर देन 3 वर्ड्स। अब स्टार्ट करते हैं। जो मैं देखा कि यार ये पैसेज A to H रीड करने पैने सो मैं क्वेश्चन रीड नहीं करने, मैं सीधे A पैसेज रीड करूँगा। ओके, सो लेट्स रीड A पैसेज फर्स्ट। ओके, हुण A पैसेज अपना आ गया। मैं बहुत सिंपल तरीके ਨਾਲ ਕਰੂੰਗਾ। ठीक है, ताकि ਤੁਹਾਨੂੰ ਆਈਡੀਆ ਹੋਵੇ ਕਿ ਜ਼ਰੂਰੀ ਨਹੀਂ ਕਿ ਤੁਹਾਡੀ ਵੋਕੈਬੋ ਹਾਈ ਹੋਗੀ ਤਾਂ ਹੀ ਤੁਹਾਡੇ ਕੋਲ ਰੀਡਿੰਗ ਹੋਊਗੀ। ਓਕੇ, ਲੈਟਸ ਰੀਡ ਇਟ। Millions of years ago, continental drift carried the old world and new world apart, splitting North Africa and South America from Eurasia and Africa। ठीक है, ਮੈਨੂੰ ਥੋੜਾ ਆਈਡੀਆ ਹੋ ਗਿਆ ਕਿ ਬਹੁਤ ਮਿਲੀਅਨਸ ਆਫ ਈਅਰਸ ਪਹਿਲਾਂ ਕੰਟੀਨੈਂਟਲ ਡ੍ਰਿਫਟ ਹੋਇਆ ਸੀਗਾ ਤੇ ਉਸਨੇ ਵਰਲਡ ਨੂੰ ਸੈਪਰੇਟ ਕਰ ਦਿੱਤਾ ਸੀ। ਹਾਂ, ਮੈਂ ਕਿਉਂਕਿ ਇਹ ਤਾਂ ਯਾਦ ਕਰਨ ਦੀ ਲੋੜ ਨਹੀਂ ਹੈਗੀ, ਸੋ ਮੈਨੂੰ ਬਸ ਸਪਲਿਟ ਕੀਤਾ ਸੀ, ਮੈਂ ਆ ਯਾਦ ਰੱਖਿਆ। ਸੈਪਰੇਸ਼ਨ ਲਾਸਟਡ ਸੋ ਲੌਂਗ, ਬਹੁਤ ਲੰਬੇ ਟਾਈਮ ਤੱਕ ਚੱਲੀ। fostered divergent evolution, मैंने मतलब नहीं पता, so I will leave this। For instance, the development of rattlesnakes on one side of the Atlantic and of the vipers on the other side। rattlesnakes आ गए, vipers आ गए, snakes आ क्योंकि इतने snakes लिखा हुआ है तो vipers भी snake होंगे हैं। उस तो बाद after 1492 human voyager in part reverse this tendency, मतलब उन्होंने 1492 तो बाद ये tendency reverse कर दी थी, मतलब उल्टा कर देता। their artificial re-establishment of connections through the commingling of old and new world plants, animals, bacteria, commonly known as Columbian exchange। ਇਹਨਾਂ ਨੇ Columbian exchange ਨੂੰ ਡਿਫਾਈਨ ਕੀਤਾ ਹੈ ਗੈਸ ਤੇ comingling ਦਾ ਮੈਨੂੰ ਮਤਲਬ ਨਹੀਂ ਸਮਝ ਆਇਆ। ਠੀਕ ਹੈ, ਸੋ ਇਹਨੂੰ ਵੀ ਮੈਂ ਇਗਨੋਰ ਕਰੂੰਗਾ। ਇਸ ਵਨ ਆਫ ਦਾ ਮੋਸਟ ਸਪੈਕਟੈਕੂਲਰ, ਬਹੁਤ ਵਧੀਆ ਤੇ ਸਿਗਨੀਫੀਕੈਂਟ ਇਵੈਂਟ ਆ ਪਾਸਟ ਮਿਲੀਨੀਅਮ, ਪਿਛਲੇ ਟਾਈਮ 'ਚ। ਥੋੜਾ ਜਿਹਾ ਮੈਨੂੰ ਆਈਡੀਆ ਹੋ ਗਿਆ, ਜ਼ਿਆਦਾ ਨਹੀਂ ਹੋਇਆ ਬਟ ਥੋੜਾ ਜਿਹਾ ਆਈਡੀਆ ਹੋ ਗਿਆ। ਹੁਣ ਨਾਲ ਹੀ ਮੈਂ ਕੀ ਕਰਨਾ, ਆਈ ਵਿਲ ਰੀਡ ਦੀ ਕੁਐਸਚਨ ਨੂੰ ਲੈਗ ਬਰਾਊਜ਼ਰ ਖੁੱਲਿਆ ਹੋਇਆ। ਓਕੇ, ਸੋ ਹੁਣ ਮੈਂ ਪੈਸੇਜ ਰੀਡ ਕਰੂੰਗਾ, ਮੈਨੂੰ ਥੋੜਾ ਜਿਹਾ ਆਈਡੀਆ ਹੈ। ਇਹ ਹੁਣ ਮੈਂ ਇਹ ਰੀਡ ਕੀਤਾ। ਇਹ ਡਿਸਕ੍ਰਿਪਸ਼ਨ ਆਫ ਇੰਪੋਰਟੈਂਟ ਸਪੀਸ਼ੀਜ਼ ਦੈਟ ਇਜ਼ ਨੇਮਡ ਆਫਟਰ ਇੰਗਲਿਸ਼ ਕਲੋਨੀਜ਼ ਦੀ ਗੱਲ ਹੋਈ ਨਹੀਂ, ਸੋ ਇਹ ਤਾਂ ਆਣਾ ਹੀ ਨਹੀਂ। ਦ ਰੀਜ਼ਨ ਵਾਈ ਬੋਥ ਨਿਊ ਵਰਲਡ ਐਂਡ ਓਲਡ ਵਰਲਡ ਐਕਸਪੀਰੀਅੰਸ ਪੋਪੂਲੇਸ਼ਨ ਗਰੋਥ ਬਾਰੇ ਵੀ ਕੋਈ ਗੱਲ ਨਹੀਂ ਹੋਈ। ਉਸ ਤੋਂ ਬਾਅਦ 29th ਫਾਰਮੇਸ਼ਨ ਆਫ ਨਿਊ ਕੰਟੀਨੈਂਟਸ। ਫਾਰਮੇਸ਼ਨ ਆਫ ਨਿਊ ਕੰਟੀਨੈਂਟਸ ਯੈਸ ਲੱਗ ਰਿਹਾ, ਆ ਦੇਖੋ ਸਪਲਿਟਿੰਗ ਨਾਰਥ ਤੇ ਸਾਊਥ ਅਮਰੀਕਾ ਫਰੋਮ ਯੂਰੇਸ਼ੀਆ ਤੇ ਅਫਰੀਕਾ, ਤਾਂ ਮੈਨੂੰ ਲੱਗ ਰਿਹਾ ਕਿ ਇਹਦਾ ਆਂਸਰ ਇਹ ਹੋ ਸਕਦਾ। 29 ਦਾ ਮੈਂ ਇਹ ਲਗਾ ਲਿਆ, ਹਜੇ ਮੈਂ ਲਗਾਇਆ ਨਹੀਂ ਬਿਕੋਜ਼ ਮੈਂ ਬਾਕੀ ਵੀ ਰੀਡ ਕਰਾਂ ਇੱਕ ਵਾਰੀ। ਰੀਜ਼ਨ ਵਾਈ ਇੰਡੀਜੀਨਸ ਪੋਪੂਲੇਸ਼ਨ, ਕੋਈ ਗੱਲ ਨਹੀਂ ਹੋਈ ਇੰਡੀਜੀਨਸ ਪੋਪੂਲੇਸ਼ਨ ਦੀ। ਓਵਰਆਲ ਡਿਸਕ੍ਰਿਪਸ਼ਨ ਆਫ ਸਪੀਸ਼ੀਜ਼, ਉਸ ਵੀ ਕੋਈ ਡਿਸਕ੍ਰਾਈਬ ਹੀ ਨਹੀਂ ਕੀਤਾ, ਸਿਰਫ ਨਾਮ ਦੱਸੇ ਸੀਗੇ। ਸਮ ਡਿਸਕ੍ਰਿਪਸ਼ਨ ਆਫ ਸਮ ਐਨੀਮਲ ਸਪੀਸ਼ੀਜ਼ ਬੀਇੰਗ ਇਨਫੈਕਟਿਵ, ਇੱਦਾਂ ਦਾ ਕੁਛ ਨਹੀਂ। ਓਵਰਆਲ ਐਕਸਪਲੇਨੇਸ਼ਨ ਆਫ ਸਕਸੈਸ ਆਫ ਦ ਵਰਲਡ ਸਪੀਸ਼ੀਜ਼, ਨਹੀਂ ਮੈਂ ਰੀਡ ਨਹੀਂ ਕਰਿਆ ਕਿਉਂਕਿ ਮੈਨੂੰ ਇੱਥੇ ਜ਼ਿਆਦਾ ਹੋ ਗਿਆ ਤਾਂ ਮੈਂ 29 ਹੀ ਲਗਾ ਦੇਣਾ। ਸਪੋਜ਼ ਮੇਰਾ ਐਗਜ਼ਾਮ ਆ ਤਾਂ ਮੈਂ 29 ਹੀ ਲਗਾਣਾ ਬਿਕੋਜ਼ ਆਈ ਵਾਂਟ ਟੂ ਸੇਵ ਮਾਈ ਟਾਈਮ। ਸੋ ਮੈਂ ਨੋਟਸ ਤੇ ਗਿਆ ਤਾਂ ਮੈਂ 29 ਦੇ ਅੱਗੇ ਲਿਖ ਰਿਹਾ A। ठीक है, हम आप ऑप्शन हो गया 29th। ओके, तो हम आप क्वेश्चन पैराग्राफ करेंगे रीड बी। जो बी पैराग्राफ रीड करेंगे, लेट्स रीड बी पैराग्राफ। When Europeans first touched the shores of Americas, old world crops such as wheat, barley, rice and turnips had not traveled west across Atlantic, and new world crop such as maize, white potatoes, sweet potatoes and maniac had not traveled east to Europe। ਮੈਨੂੰ ਸਿਰਫ ਥੋੜਾ ਜਿਹਾ ਆਈਡੀਆ ਹੈ ਕਿ ਕ੍ਰੌਪਸ ਬਾਰੇ ਗੱਲਾਂ ਹੋ ਰਹੀਆਂ। ਠੀਕ ਹੈ, ਐਟਲਾਂਟਿਕ ਨਿਊ ਵਰਲਡ ਕ੍ਰੌਪਸ 'ਚ ਉਹਦੇ ਬਾਰੇ ਗੱਲ ਹੋ ਰਹੀ ਹੈ, ਕ੍ਰੌਪਸ ਬਾਰੇ। ਤੁਸੀਂ ਧਿਆਨ ਦੇਖੋ, ਮੈਂ ਕੁਝ ਜ਼ਿਆਦਾ ਅੰਡਰਸਟੈਂਡ ਨਹੀਂ ਕਰ ਰਿਹਾ, ਸਿਰਫ ਇੱਕ ਓਵਰਵਿਊ ਲੈ ਰਿਹਾ। ਹੁਣ ਅੱਗੇ ਕੀ ਕਹਿੰਦਾ, ਅਮਰੀਕਾਸ ਦੇਰ ਵਰ ਨੋ ਹਾਰਸਸ, ਕੈਟਲ, ਸ਼ੀਪ ਔਰ ਗੋਟਸ ਔਰ ਐਨੀਮਲਸ ਆਫ ਵਰਲਡ ਓਰੀਜਨ। ਤੇ ਹੁਣ ਪਹਿਲਾਂ ਉੱਪਰ ਕ੍ਰੌਪਸ ਆ, ਫਿਰ ਐਨੀਮਲਸ ਆ ਵਰਲਡ ਓਰੀਜਨ ਦੇ ਵਿੱਚ। ਕਿਉਂਕਿ ਸਿੰਪਲ ਆਪਾਂ ਦੀ ਕੋਈ ਸਮਰੀ ਤਾਂ ਲਿਖਣੀ ਨਹੀਂ ਹੈਗੀ, ਸਿਰਫ ਆਪਾਂ ਆਂਸਰ ਫਾਈਂਡ ਕਰਨਾ। ਸੋ ਤੁਹਾਨੂੰ ਉੱਪਰੋਂ ਵੀ ਨੌਲੇਜ ਹੋਗੀ, ਯੂ ਕੈਨ ਸਟਿਲ ਮੇਕ ਆਊਟ ਸਮਥਿੰਗ। ਅੱਗੇ, except for the llama, alpaca, dog, few fowl and guinea pig, the new world had no equivalents to the domesticated animals associated with the old world, nor did it have the pathogens associated with the old world. Dense population of humans such associated creatures as chickens, cattle, black rats, Aedes aegypti mosquitoes. Among these germs were called carried smallpox, measles, chickenpox, influenza, malaria, fever। ਹੁਣ ਮੈਨੂੰ ਥੋੜਾ ਕੀ ਆਈਡੀਆ ਹੋਇਆ ਕਿ ਇੱਕ ਜਾਨਵਰਾਂ ਬਾਰੇ ਗੱਲ ਹੋ ਰਹੀ ਹੈ, ਐਨੀਮਲਸ ਬਾਰੇ ਗੱਲ ਹੋ ਰਹੀ ਹੈ। ਡੋਮੈਸਟੀਕੇਟਡ ਵਰਡ ਮੈਨੂੰ ਲੱਗਾ ਕਿ ਜਿਹੜੇ ਪਾਲਤੂ ਹੁੰਦੇ ਆ, ਤੁਹਾਨੂੰ ਇੰਨਾ ਆਈਡੀਆ ਹੋ ਗਿਆ। ਪੈਥੋਜਨਸ ਆਈ ਥਿੰਕ ਬੈਕਟੀਰੀਆ ਦੇ ਰਿਲੇਟਡ ਹੁੰਦਾ ਹੈ ਤੇ ਉਸ ਤੋਂ ਥੱਲੇ ਬਿਮਾਰੀਆਂ ਲਿਖੀ, ਮੈਨੂੰ ਸਿਰਫ ਇੰਨਾ ਆਈਡੀਆ ਹੋਇਆ। ਠੀਕ ਹੈ, ਹੁਣ ਇੰਨਾ ਮੈਂ ਆਈਡੀਆ ਲੈ ਲਿਆ। ਉਸ ਤੋਂ ਬਾਅਦ ਆਈ ਵਿਲ ਰੀਡ ਦ ਕੁਐਸਚਨ।
27 ਡਿਸਕ੍ਰਿਪਸ਼ਨ ਆਫ ਇੰਪੋਰਟਡ ਸਪੀਸ਼ੀਜ਼। ਇੰਪੋਰਟਡ ਦੀ ਸਪੀਸ਼ੀਜ਼ ਦੀ ਗੱਲ ਨਹੀਂ, ਇੰਗਲਿਸ਼ ਕੋਲੋਨਿਸ ਦੀ ਕੋਈ ਗੱਲ ਨਹੀਂ, ਸੋ 27 ਤਾਂ ਹੈ ਹੀ ਨਹੀਂ, ਇੰਗਲਿਸ਼ ਕੁਛ ਨਹੀਂ ਲਿਖਿਆ ਮੈंने। 28 the reason why both new world and old world experience population growth ਦੀ ਵੀ ਗੱਲ ਨਹੀਂ ਹੋਈ, ਸੋ 28 ਵੀ ਨਹੀਂ ਹੋਊਗਾ। formation of new continent ਆਪਾਂ ਕਰ ਚੁੱਕੇ A। the reason why the indigenous population decline, ਇੰਡੀਜੀਨਸ ਪੋਪੂਲੇਸ਼ਨ ਦੇ ਬਾਰੇ ਗੱਲ ਨਹੀਂ ਹੋਈ, ਸੋ 30 ਵੀ ਨਹੀਂ ਹੋਏਗਾ। ਓਵਰਆਲ ਡਿਸਕ੍ਰਿਪਸ਼ਨ ਆਫ ਸਪੀਸ਼ੀਜ਼ ਲੈਗਡ ਇਨ ਦਾ ਓਲਡ ਵਰਲਡ ਐਂਡ ਨਿਊ ਵਰਲਡ, ਮਤਲਬ ਡਿਸਕ੍ਰਿਪਸ਼ਨ ਆਫ ਸਪੀਸ਼ੀਜ਼। ਹੁਣ ਇਹ ਥੋੜਾ ਮੈਨੂੰ ਕਿਉਂ ਲੱਗ ਰਿਹਾ ਕਿ ਸਪੀਸ਼ੀਜ਼ ਬਾਰੇ ਗੱਲਾਂ ਹੋਈਆਂ, ਸਾਰੀ ਸਪੀਸ਼ੀਜ਼ ਆ ਹਨਾ, ਅਲਾਮਾ, ਐਲਪਿਕਾ ਡੌਗ, ਫਿਊ ਫਾਉਲ, ਗਾਈਨਾ ਪਿਗ ਹੈਡ ਇਕੁਇਵਲੈਂਟ ਡੋਮੈਸਟਿਕ ਐਨੀਮਲਸ, ਇਹ ਸਪੀਸ਼ੀਜ਼ ਆ। ਅੱਗੇ ਦੇਖੋ ਇਟ ਡਿਡ ਨਾਟ ਹੈਵ ਡੈਂਸ ਪੋਪੂਲੇਸ਼ਨ ਆਫ ਹਿਊਮਨਸ, ਠੀਕ ਹੈ, ਮਤਲਬ ਸਾਰੀ ਸਪੀਸ਼ੀਜ਼ ਆ। ਸੋ ਮੈਨੂੰ ਲੱਗਦਾ ਸ਼ਾਇਦ ਇਹਦਾ 31 ਹੋ ਸਕਦਾ, ਬਟ ਆਈ ਐਮ ਨੋਟ 100% ਸ਼ੋਰ। ਉਸ ਤੋਂ ਬਾਅਦ ਡਿਸਕ੍ਰਿਪਸ਼ਨ ਆਫ ਸਮ ਐਨੀਮਲ ਸਪੀਸ਼ੀਜ਼ ਬੀਇੰਗ ਇਨਫੈਕਟਿੰਗ ਇਨ ਅਫੈਕਟਿੰਗ ਦਾ ਓਲਡ ਵਰਲਡ। ਹੁਣ ਮੈਨੂੰ ਆ ਵੀ ਲੱਗ ਰਿਹਾ ਕਿ ਡਿਸਕ੍ਰਿਪਸ਼ਨ ਆਫ ਸਮ ਐਨੀਮਲ ਸਪੀਸ਼ੀਜ਼ ਬੀਇੰਗ ਇਨਫੈਕਟਿਵ ਇਨ ਅਫੈਕਟਿੰਗ ਦਾ ਓਲਡ ਵਰਲਡ, ਠੀਕ ਹੈ, ਕਿ ਓਲਡ ਵਰਲਡ ਦੇ ਵਿੱਚ ਉਹ ਇਨਫੈਕਟਿਵ ਹੈ, ਕਿਉਂਕਿ ਥੋੜਾ ਸਪੀਸ਼ੀਜ਼ 31 32 ਚ ਕਨਫਿਊਜ਼ਨ ਹੋ ਗਈ। ਹੁਣ ਅੱਗੇ ਵੀ ਪੜ੍ਹ ਲੈਂਦੇ 33 ਓਵਰਆਲ ਐਕਸਪਲੇਨੇਸ਼ਨ ਆਫ ਦਾ ਸਕਸੈਸ ਆਫ ਦੀ ਓਲਡ ਵਰਲਡ। ਸਕਸੈਸ ਬਾਰੇ ਤਾਂ ਕੁਝ ਨਹੀਂ ਹੋਇਆ, ਸਪੀਸ਼ੀਜ਼ ਇਨਵੇਜਨ, ਆਈ ਥਿੰਕ ਸਪੀਸ਼ੀਜ਼ ਨਹੀਂ ਹੋਇਆ। ਅਕਾਊਂਟ ਆਫ ਯੂਰੋਪੀਅਨ ਐਨੀਮਲਸ ਟੇਕਿੰਗ ਰੂਟਸ ਇਨ ਨਿਊ ਵਰਲਡ, ਠੀਕ ਹੈ। ਤੇ ਹੁਣ ਮੈਨੂੰ ਸਿਰਫ ਆਪਸ਼ਨ ਲੱਗ ਰਿਹਾ 31 ਜਾਂ 32, ਠੀਕ ਹੈ। ਹੁਣ ਮੈਨੂੰ 31 32 ਲੱਗ ਰਿਹਾ ਹੈ, ਤੇ ਹੁਣ ਆਪਾਂ ਫਾਈਂਡ ਕਰਨਾ। ਜੇ ਤਾਂ ਤੁਸੀਂ ਮਤਲਬ ਤੁਹਾਡੇ ਕੋਲ ਟਾਈਮ ਹੈ ਤਾਂ ਕੋਈ ਵੀ ਗੈਸ ਕਰ ਲਓ, ਕਿ ਆਈ ਐਮ 90% ਸ਼ੋਰ ਕਿ ਇਹਨਾਂ ਦੋਨਾਂ ਚੋਂ ਆਪਸ਼ਨ ਹੋਊਗਾ। ਅਗਰ ਤੁਹਾਡੇ ਕੋਲ ਟਾਈਮ ਹੈ ਸੋ ਹੁਣ ਦੁਬਾਰਾ ਇੱਕ ਵਾਰ ਮੈਂ ਰੀਡ ਕਰੂੰਗਾ, ਠੀਕ ਹੈ। ਹੁਣ ਦੁਬਾਰਾ ਇੱਕ ਵਾਰ ਰੀਡ ਕਰਦੇ ਹਾਂ। ਇੱਥੇ ਲਿਖਿਆ ਓਵਰਆਲ ਡਿਸਕ੍ਰਿਪਸ਼ਨ ਆਫ ਸਪੀਸ਼ੀਜ਼ ਲੈਗਡ ਮਤਲਬ ਘੱਟ ਓਲਡ ਵਰਲਡ ਤੇ ਨਿਊ ਵਰਲਡ ਦੇ ਵਿੱਚ। ਉੱਥੇ ਲਿਖਿਆ ਇਨਫੈਕਟਿਵ ਰਹੀ ਆ, ਜਿਹੜੀ ਵਾਲਾ ਫਾਇਦਾ ਨਹੀਂ ਹੋਇਆ। ਹੁਣ ਦੁਬਾਰਾ ਇੱਕ ਵਾਰ ਰੀਡ ਕਰਾਂਗੇ ਸੇਮ ਬੀ ਪੈਰਾਗ੍ਰਾਫ। ਓਕੇ, ਜਸਟ ਸੌਰੀ, ਆਪਾਂ ਦੂਸਰੇ ਪੇਜ ਤੋਂ ਕਰਾਂਗੇ। ਇੱਥੇ B, when the Europeans first touched the shores of America's old world, crops such as wheat, ਇਹ ਤਾਂ crops ਆ, ਠੀਕ ਆ, had not traveled west Atlantic such as maize, white potatoes and maniac had not traveled to Europe, ਮਤਲਬ species ਉਧਰ ਨਹੀਂ ਗਈ। in Americas there were no horses, cattle, sheep। ਹੁਣ ਇਹ no horses ਮਤਲਬ ਆ ਲੈਕਿੰਗ ਵਾਲਾ, no horses ਮੇ ਵੀ ਲੈਕ ਵਾਲਾ ਹੋ ਗਿਆ। ਇੱਥੇ ਲਿਖਿਆ ਨਾ ਲੈਕ ਕਿੱਥੇ ਗਿਆ, ਆ ਦੇਖੋ। ਹਾਂ, ਓਵਰਆਲ ਡਿਸਕ੍ਰਿਪਸ਼ਨ ਸਪੀਸ਼ੀਜ਼ ਲੈਗਡ ਇਨ ਦਾ ਓਲਡ ਵਰਲਡ ਐਂਡ ਨਿਊ ਵਰਲਡ। ਹਜੇ ਵੀ 100% ਸ਼ੋਰ ਨਹੀਂ, ਮੈਨੂੰ ਪਰ ਲੈਕਿੰਗ ਵਾਲਾ ਲੱਗ ਰਿਹਾ। ਹੁਣ ਐਕਸੈਪਟ ਫॉर ਲਾਮਾ, ਐਲਪਿਕਾ ਡੌਗ, ਫਿਊ ਫਾਉਲ ਐਂਡ ਗੀਨਾ ਪਿਗ, ਦਾ ਨਿਊ ਵਰਲਡ ਹੈਡ ਨੋ ਇਕੁਇਵਲੈਂਟਸ ਟੂ ਡੋਮੈਸਟਿਕ, ਮਤਲਬ ਇਹਦੇ ਨੋ ਇਕੁਇਵਲੈਂਟ, ਫੇਰ ਨੋ ਇਕੁਇਵਲੈਂਟ, ਮਤਲਬ ਇਹਨੇ ਕੋਈ ਆ ਡੌਗਸ ਨਹੀਂ ਹੈਗੇ। ਸੋ ਮੈਂ ਗੈਸ ਕਰ ਰਿਹਾ ਕਿ ਇਹਦਾ ਆਨਸਰ 31 ਦਾ ਆਨਸਰ ਬੀ ਹੋਊਗਾ। ਸੌਰੀ 32 ਦਾ ਬੀ ਹੋਊਗਾ, ਸੌਰੀ 31 ਦਾ ਬੀ ਹੋਊਗਾ। ਸੋ ਵਾਟ ਆਈ ਐਮ ਗੋਇੰਗ ਟੂ ਡੂ ਇਜ਼ ਨੋਟਸ ਖੋਲਦੇ ਆ। ਓ ਯਾਰ ਸੌਰੀ, ਇੱਕ ਮਿੰਟ, ਨੋਟਸ ਵਾਲਾ ਕਿਹੜਾ, ਯੈਸ, ਹਾਂਜੀ 31 ਦਾ ਬੀ ਲਗਾਉਂਗਾ ਮੈਂ। ਓਕੇ, ਕਮਿੰਗ ਬੈਕ ਟੂ ਆਵਰ ਮੇਨ ਟੌਪਿਕ। 31 ਹੋ ਗਿਆ ਆਪਣਾ। ਹੁਣ ਆਪਾਂ ਰੀਡ ਕਰਾਂਗੇ। ਤੁਸੀਂ ਨੋਟਿਸ ਕਰੋ ਕਿ ਮੈਂ ਕੋਈ ਚੰਗੀ ਤਰ੍ਹਾਂ ਨਹੀਂ ਇਸ ਚੀਜ਼ ਨੂੰ ਅੰਡਰਸਟੈਂਡ ਕਰ ਰਿਹਾ, ਠੀਕ ਹੈ, ਬਸ ਓਵਰਵਿਊ ਲੈ ਰਿਹਾ, ਤੇ ਥੋੜੀ ਰੀਡਿੰਗ ਡਿਫਿਕਲਟ ਵੀ ਲੱਗ ਰਹੀ ਮੈਨੂੰ ਨਾਰਮਲੀ ਨਾਲੋਂ। ਓਕੇ, ਲੈਟਸ ਰੀਡ ਸੀ ਪੈਸੇਜ। ਹੁਣ ਮੈਂ ਸੀ ਪੈਸੇਜ ਪੜੂੰਗਾ। ਸੀ ਪੈਸੇਜ ਹੈਗਾ, ਐਜ਼ ਮਾਈਟ ਬੀ ਐਕਸਪੈਕਟਡ Europeans who settled on the east coast of the United States cultivate crops like, ਹੁਣ Europeans ਦੀ ਗੱਲ ਹੋ ਰਹੀ ਹੈ, cultivated crops like wheat and apples which they brought with them। wheat ਤੇ apple ਲੈ ਕੇ ਆਏ ਆ। European weeds which the colonists did not cultivate। ਹੁਣ colonist word ਪਹਿਲੀ ਵਾਰੀ ਇੱਥੇ ਪੜਿਆ ਆਪਾਂ ਸੀਗਾ, ਜੇ ਤੁਹਾਨੂੰ ਯਾਦ ਹੋਵੇ। and in fact preferred to uproot also fared well in New World। John Joslin, an Englishman amateur naturalist who visited New England twice in 7th century। ਆਹ ਉਸ ਬੰਦੇ ਦੀ ਗੱਲ ਹੋਈ ਹੈ ਜੋ ਇੰਗਲਿਸ਼ਮੈਨ ਸੀ ਤੇ ਨੈਚੁਰਲਿਸਟ ਆਇਆ ਸੀ, ਮਤਲਬ ਇੰਗਲਿਸ਼ ਕੌਨਲਿਸਟ ਬਾਰੇ ਗੱਲ ਹੋ ਰਹੀ ਹੈ। ਮੈਂ ਠੀਕ ਹੈ, ਜੇ ਮੈਂ ਤੁੱਕਾ ਲਾਣਾ ਮੈਂ ਲਵਾਂਗਾ ਤਾਂ ਇਹ ਆਨਸਰ ਹੋ ਸਕਦਾ। ਸੌਰੀ 27 ਦਾ ਸੀ ਹੋ ਸਕਦਾ, ਬਟ ਆਈ ਐਮ ਨੋਟ ਸ਼ੋਰ ਸਟਿਲ। ਠੀਕ ਹੈ, ਉਸ ਤੋਂ ਬਾਅਦ ਅੱਗੇ ਵੀ ਪੜ੍ਹਦੇ ਆਪਾਂ। New England twice in 7th century left a list such plants has sprung up since English planted and kept cattle in New England which include couch grass। ਇਹ ਸਾਰੀ ਉਹਨਾਂ ਚੀਜ਼ਾਂ ਦੇ ਬਾਰੇ ਨਾਮ ਲਿਖਿਆ ਹੋਇਆ ਕਿ ਜੋ ਉਹਨਾਂ ਦੇ ਨਹੀਂ ਸੀ। ਉਸ ਤੋਂ ਬਾਅਦ ਨੈਕਸਟ ਹੋਰ ਪੈਸੇਜ ਵੀ ਨਾਲ ਹੀ ਇਹਦੇ। One of those plantago major was named Englishman foot by the Amerindians of New England and Virginia who believed that it would not only grow where the English would have trodden and was never known before the English came into this country। Thus, as intentionally sowed old world crop seeds, European settlers were unintentionally contaminating American field with wheat seeds। ਹੁਣ ਮੈਨੂੰ ਸਿਰਫ ਵਿੱਚ ਓਵਰਵਿਊ ਕੀ ਆਇਆ ਕਿ ਕੋਈ ਗੋਰਾ ਆਇਆ ਹੋਇਆ,
ਠੀਕ ਆ, ਇਹਦੇ ਵਿੱਚ ਗਿਆ ਹੋਇਆ 20th ਸੈਂਚੁਰੀ ਦੇ ਵਿੱਚ। ਸੋ ਉਹਦੇ ਬਾਰੇ ਗੱਲ ਹੋ ਰਹੀ ਆ, ਤੇ ਉਸ ਤੋਂ ਬਾਅਦ ਲਿਖਿਆ ਹੈਵ ਟ੍ਰੋਡਨ ਦਾ ਮੈਨੂੰ ਮਤਲਬ ਨਹੀਂ ਪਤਾ, ਸੋ ਆਈ ਐਮ ਇਗਨੋਰਿੰਗ ਥੀਸ ਵਰਡਸ। Thus, as they internationally sold old world crop seeds, European settlers were unintentionally contaminating American fields। ਹੁਣ ਲੱਗ ਰਿਹਾ ਕਿ यूरोपियन वाले अमेरिका जाके ना सीड्स खराब करे, कंटेमिनेट मतलब खराब कर रहे हैं। मोर इम्पोर्टेंटली दे वर स्ट्रिपिंग एंड बर्निंग फॉरेस्ट, एक्सपोजिंग द नेटिव माइनर फॉर डायरेक्ट सनलाइट। ਉੱਥੇ ਮਤਲਬ ਹੁਣ ਮੈਨੂੰ ਕੀ ਆਈਡੀਆ ਹੋਇਆ, ਗੋਰੇ ਇੰਗਲਿਸ਼ਮੈਨ ਅਮਰੀਕਾ ਜਾ ਕੇ ਪੰਗੇ ਲੈ ਰਹੇ, ਖਰਾਬ ਕਰ ਰਿਹਾ ਕੰਮ, exposing flora to direct sunlight, hooves and teeth of old world livestock। Native flora could not tolerate, मतलब obviously negative effect हो रहा है। Imported weeds could because they had lived with large number of grazing animals for 1000 years। ਜਿਹੜੀ imported ਆਈ ਸੀ ਉਹ survive ਕਰ ਗਏ। थोड़ा ही आइडिया हो गया। लेट्स रीड द क्वेश्चंस। क्वेश्चंस ਆਪਾਂ ਇੱਥੇ ਖੋਲੇ ਹੋਏ ਆ। ਓਕੇ, ਡਿਸਕ੍ਰਿਪਸ਼ਨ ਆਫ ਇੰਪੋਰਟਡ ਸਪੀਸੀਜ਼ ਦੈਟ ਇਜ਼ ਨੇਮ ਆਫਟਰ ਇੰਗਲਿਸ਼ ਕਲੋਨਿਸਟ। ਇੰਗਲਿਸ਼ ਕਲੋਨਿਸਟ ਦੀ ਗੱਲ ਲੱਗ ਰਹੀ ਹੈ, ਸੋ ਮੈਂ ਪਹਿਲੇ ਤੁਹਾਨੂੰ ਕਿਹਾ ਮੈਂ ਕੋਈ ਵਰਡ ਮੇਰੇ ਦਿਮਾਗ ਸੀਗਾ, ਸੋ ਮੈਂ 27 ਦਾ ਮੈਨੂੰ ਸੀ ਲੱਗ ਰਿਹਾ। ਔਰ ਅੱਗੇ ਵੀ ਆਪਾਂ ਪੜ੍ਹ ਲੈਂਦੇ ਹਾਂ। ਦ ਰੀਜ਼ਨ ਵਾਈ ਬੋਥ ਨਿਊ ਵਰਲਡ ਐਂਡ ਐਕਸਪੀਰੀਅੰਸ ਪੋਪੂਲੇਸ਼ਨ ਗਰੋਥ ਦੀ ਤਾਂ ਹੋਈ ਨਹੀਂ, ਉੱਥੇ ਤਬਾਹੀ ਦੀ ਜ਼ਿਆਦਾ ਗੱਲ ਹੋਈ ਹੈ, ਸੋ ਆਈ ਵਿਲ ਇਗਨੋਰ ਦਿਸ। 29 ਆਪਾਂ ਕਰ ਚੁੱਕੇ ਹਾਂ। The reason why indigenous population declined, population decline, ਇਹ ਵੀ ਮੈਨੂੰ ਲੱਗ ਰਿਹਾ ਹੈ indigenous population decline ਕਿਉਂ ਹੋਈ। ਠੀਕ ਹੈ, 30 ਦਾ ਵੀ ਮੈਨੂੰ ਸੀ ਲੱਗ ਰਿਹਾ। ਓਕੇ, ਤੇ ਉਸ ਤੋਂ ਬਾਅਦ an overall the overall description of species lagged in the old world and new world, ਇਹਦਾ ਆਪਾਂ ਆਨਸਰ ਲੱਭ ਚੁੱਕੇ ਹਾਂ। A description of some animal species being ineffective in affecting the old world, ਇੱਦਾਂ ਨਹੀਂ ਹੈਗਾ, new world word ਨਹੀਂ ਕੁਛ ਮਿਲਿਆ ਮੈਨੂੰ। An overall explanation of success of the old world and species invasion, success of the old world ਦੀ ਮੈਨੂੰ ਕੋਈ ਗੱਲ ਨਹੀਂ ਲੱਗੀ। In account of European animals taking roots in new world, European animals taking the roots in the new world, ਇਹ ਵੀ ਥੋੜਾ ਜਿਹਾ ਮੈਨੂੰ ਲੱਗ ਰਿਹਾ ਹੈ। ਠੀਕ ਹੈ, ਸੋ ਮੈਨੂੰ 3 ਚ ਕਨਫਿਊਜ਼ਨ ਹੋ ਰਹੀ ਹੈ। ਸੋ ਅਗਰ ਤਾਂ ਮੇਰੇ ਕੋਲ ਟਾਈਮ ਹੈ ਤਾਂ ਮੈਂ ਦੁਬਾਰਾ ਰੀਡ ਕਰੂੰਗਾ, ਨਹੀਂ ਤਾਂ ਮੈਂ ਕੀ ਕਰੂੰਗਾ, ਵਟ ਆਈ ਐਮ ਗੋਇੰਗ ਟੂ ਡੂ ਇਜ਼ ਆਈ ਐਮ ਗੋਇੰਗ ਟੂ ਰਾਈਟ D for 3। ਬੇਸਿਕਲੀ ਮੈਨੂੰ ਲੱਗ ਰਿਹਾ 27 ਦਾ ਹੋ ਸਕਦਾ, ਵਿੱਚ ਕਿਹੜਾ ਪੈਸੇਜ ਹੈ, ਸੀ ਪੈਸੇਜ ਪੜਿਆ ਆਪਾਂ, 27 ਦਾ ਹੋ ਸਕਦਾ। ਉਸ ਤੋਂ ਬਾਅਦ ਮੈਨੂੰ ਲੱਗਾ ਇਹ ਦ ਰੀਜ਼ਨ ਮੈਂ 30th ਦਾ ਲੱਗ ਰਿਹਾ ਮੈਨੂੰ, 30 ਚ ਮੈਂ ਹਜੇ ਫਿਲਹਾਲ ਸੀ ਲਿਖ ਦੂੰਗਾ, ਕਿਉਂਕਿ ਮੈਨੂੰ ਪਤਾ ਅਗਰ ਮੈਂ ਸਹੀ ਰੋਂਗ ਆਨਸਰ ਮੈਨੂੰ ਅੱਗੇ ਮਿਲ ਹੀ ਜਾਣਾ ਹੈ। 30 ਦਾ ਵੀ ਸੀ ਲਿਖ ਦੂੰਗਾ। ਤੇ ਉਸ ਤੋਂ ਬਾਅਦ ਮੈਂ ਲੱਗ ਰਿਹਾ ਮੈਨੂੰ ਅਕਾਊਂਟ ਆਫ ਯੂਰੋਪੀਅਨ ਐਨੀਮਲਸ ਟੇਕਿੰਗ ਰੂਟਸ ਇਨ ਨਿਊ ਵਰਲਡ, ਮੈਨੂੰ ਇਹ ਵੀ ਲੱਗ ਰਿਹਾ, ਸੋ ਮੈਂ 34 ਦਾ ਵੀ ਸੀ ਲਿਖ ਦੂੰਗਾ। ਹੁਣ ਓਬਵੀਅਸਲੀ ਐਟਲੀਸਟ 2 ਤਾਂ ਗਲਤ ਹੈ ਵਿੱਚੋਂ, ਬਿਕੋਜ਼ 3 ਤਾਂ ਹੋ ਹੀ ਨਹੀਂ ਸਕਦੇ ਸੇਮ ਨਾ। ਸੋ ਐਟ ਦ ਮੂਮੈਂਟ ਮੈਂ ਇਸ ਚੀਜ਼ ਨੂੰ ਇਗਨੋਰ ਕਰੂੰਗਾ, ਕਿਉਂਕਿ ਹੋਰ ਪੈਸੇजेस ਵੀ ਹੈ, ਸੋ ਆਈ ਐਮ ਸ਼ੋਰ ਕਿ ਮੈਨੂੰ ਉਹਦੇ ਰਿਲੇਟਡ ਮਿਲ ਜਾਊਗਾ। ਹੁਣ ਦੁਬਾਰਾ ਮੈਂ ਰੀਡਿੰਗ ਸਟਾਰਟ ਕਰੂੰਗਾ। ਹੁਣ ਮੈਂ ਡੀ ਪੈਸੇਜ ਰੀਡ ਕਰੂੰਗਾ। Cattle and horses were brought ashore in the early 1600s and found hospitable climate in Northern America. Horses arrived early 1620। Horses ਆ ਗਏ ਸੀ 1620 ਵਿੱਚ, and Massachusetts in 1690, Massachusetts England ਚ। Many wandered free with little more evidence of their connection to humanity than callers with hook at bottom to catch on fences। ਇੱਥੇ horses ਬਾਰੇ ਗੱਲ ਹੋ ਰਹੀ ਹੈ, ਤੇ ਉਹ ਕਦ ਆਏ ਨਾਰਥ ਅਮਰੀਕਾ ਵਿੱਚ, ਉਸ ਬਾਰੇ ਗੱਲ ਹੋ ਰਹੀ ਹੈ। ਉਸ ਤੋਂ ਬਾਅਦ many wandered free with little more evidence of their connection to the humanity then callers with the hook at the bottom to catch on fences as they tried to leap over them to the cross। मतलब horses ਉੱਤੇ ਕਿੱਦਾਂ ਰਹਿ ਰਹੇ ਸੀ, fences were not for keeping livestock in but for keeping livestock out। मतलब ਜਿਹੜੇ fences ਲਗਾਏ ਸੀ ਉਹਨਾਂ ਨੂੰ ਅੰਦਰ ਰੱਖਣ ਲਈ ਨਹੀਂ ਸੀ, ਉਹਨੂੰ ਬਾਹਰ ਕੱਢਣ ਲਈ ਸੀ। ਮੈਨੂੰ ਥੋੜਾ ਜਿਹਾ ਆਈਡੀਆ ਤਾਂ ਹੋ ਗਿਆ। ਠੀਕ ਹੈ, ਹੁਣ ਲੈਟ ਮੀ ਰੀਡ ਦ ਪੈਸੇजेस। ਠੀਕ ਹੈ, ਹੁਣ ਦੁਬਾਰਾ ਮੈਂ ਕੁਐਸਚਨ ਰੀਡ ਕਰੂੰਗਾ, ਸੌਰੀ ਹੁਣ ਕੁਐਸਚਨ ਰੀਡ ਕਰਦੇ ਹਾਂ। डिस्क्रिप्शन ऑफ नेम्ड आफ्टर, ये तो है नहीं गा। ठीक है, सो आई एम गोइंग टू इग्नोर इट। 27 ਦਾ ਤਾਂ ਨਹੀਂ ਹੈਗਾ ਬਿਲਕੁਲ। 20 ਰੀਜ਼ਨ ਵਾਈ ਬੋਥ ਨਿਊ ਵਰਲਡ ਐਂਡ 올ਡ ਵਰਲਡ ਐਕਸਪੀਰੀਅੰਸ ਪੋਪੂਲੇਸ਼ਨ ਗਰੋਥ, ਨਹੀਂ ਇਹ ਵੀ ਨਹੀਂ ਹੈਗਾ। ਉਹਨਾਂ ਨੇ ਉਹਦੀ ਗੱਲ ਕੀਤੀ ਆ ਹਾਰਸਿਸ ਬਾਰੇ। ਫਾਰਮੇਸ਼ਨ ਆਫ ਨਿਊ ਕੰਟੀਨੈਂਟ, ਇਹ ਤਾਂ ਮੈਂ ਲੱਭ ਚੁੱਕਾ, ਸੋ ਆਈ ਐਮ ਸ਼ੋਰ ਇਹਦਾ ਨਹੀਂ ਹੈ। ਇੰਡੀਜੀਨਸ ਪੋਪੂਲੇਸ਼ਨ ਡਿਕਲਾਈਨਡ, ਨਹੀਂ ਇਸਦਾ ਵੀ ਨਹੀਂ ਹੈਗਾ, ਕੋਈ ਪੋਪੂਲੇਸ਼ਨ ਬਾਰੇ ਗੱਲ ਨਹੀਂ, ਗੱਲ ਸਾਰੀ ਹੋਈ ਹੈ ਹਾਰਸਿਸ ਬਾਰੇ। ਓਵਰਆਲ ਡਿਸਕ੍ਰਿਪਸ਼ਨ ਆਫ ਸਪੀਸ਼ੀਜ਼ ਲੈਗਡ ਇਨ 올ਡ ਵਰਲਡ ਐਂਡ ਨਿਊ ਵਰਲਡ, ਨਹੀਂ ਇਹ ਵੀ ਨਹੀਂ ਲੱਗ ਰਿਹਾ ਮੈਨੂੰ। A description of some animal species being ineffective in affecting the old world, ਬਿਲਕੁਲ ਨਹੀਂ ਲੱਗ ਰਿਹਾ, ਕਿਉਂਕਿ in old new world ਦੀ ਗੱਲ ਨਹੀਂ ਹੋਈ। overall explanation success of old world species invasion, species invasion ਦੀ ਵੀ ਕੋਈ ਗੱਲ ਮੈਨੂੰ ਲੱਗ ਨਹੀਂ ਰਿਹਾ ਹੋਈ, so I will not mark this। ਹੁਣ 34th account of European animal taking roots in new world, ਇਹ ਮੈਨੂੰ ਲੱਗ ਰਿਹਾ, ਕਿਉਂ ਲੱਗ ਰਿਹਾ? ਫਸਟ ਆਫ ਆਲ ਯੂਰੋਪੀਅਨ ਦੇ ਵਿੱਚ ਥੋੜੀ ਨੌਲੇਜ ਹੈਗੀ। ਯੂਰੋਪੀਅਨ ਦੇ ਵਿੱਚ ਜਦੋਂ ਕੁਐਸਚਨ ਹੈਗਾ ਯੂਰੋਪੀਅਨ ਐਨੀਮਲ ਟੇਕਿੰਗ ਰੂਟਸ ਇਨ ਨਿਊ ਵਰਲਡ, ਯੂਰੋਪ ਵਾਲੇ ਐਨੀਮਲਸ ਆਪਣੇ ਰੂਟਸ ਲੈ ਕੇ ਆਏ ਨਿਊ ਵਰਲਡ ਦੇ ਵਿੱਚ। ਇਨ 1600s ਲੈ ਕੇ ਆਏ ਆ, ਕਿੱਥੋਂ ਆਏ ਸੀਗੇ? ਅਰਾਈਵਡ ਇਨ ਵਰਜੀਨੀਆ ਐਜ਼ ਅਰਲੀ 1620 ਐਂਡ ਇਨ ਮੈਸਾਚੂਸੇਟਸ 1629।
ਇੱਥੇ ਹੁਣ ਉਹ ਐਨੀਮਲਸ ਬਾਰੇ ਹੀ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਆ ਕੇ ਉੱਥੇ ਕਿੱਦਾਂ ਰਹਿ ਰਹੇ ਆ। ਸੋ ਆਈ ਬਲੀਵ ਕਿ ਇਹਦਾ ਆਨਸਰ ਹੋ ਸਕਦਾ ਆ ਡੀ। ਸੋ ਫॉर द टाइम बीइंग मैं 34th ਦਾ ਮੈਂ 35 ਦਾ ਲਗਾਉਂਗਾ ਮੈਂ ਸੌਰੀ 34 ਦਾ ਮੈਂ ਲਗਾਉਂਗਾ ਡੀ C/D ਕਰ ਦੂੰਗਾ ਕਿਉਂਕਿ ਮੈਨੂੰ ਇਸ ਚੀਜ਼ ਵੀ ਡਾਊਟ ਆ। ਠੀਕ ਹੈ ਫਿਰ ਮੈਂ ਸ਼ੋਰ ਕਰਨਾ ਹੈ। ਓਕੇ ਡੀ ਹੋ ਗਿਆ। ਈ ਪੈਰਾਗ੍ਰਾਫ ਰੀਡ ਕਰਦੇ ਨੇਟਿਵ ਅਮਰੀਕਨ ਰੈਜ਼ਿਸਟੈਂਸ ਟੂ ਦ ਯੂਰੋਪੀਅਨ ਵਾਸ ਇਨਫੈਕਟਿਵ। ਹੁਣ ਇੱਥੇ ਇਨਫੈਕਟਿਵ ਵਰਡ ਪੜਿਆ ਮੈਂ ਫਸਟ ਟਾਈਮ। ਠੀਕ ਹੈ ਤੇ ਇਨਫੈਕਟਿਵ ਵਾਲਾ ਸੀਗਾ ਸੋ ਮੇਬੀ ਉਹ ਆਨਸਰ ਹੋਵੇ। ਇੰਡੀਜੀਨਸ ਪੀਪਲ ਵੀ ਆ ਗਿਆ। ਸਫਰਡ ਫਰਮ ਵਾਈਟ ਬਰੂਟੈਲਿਟੀ ਐਲਕੋਹਲਿਜ਼ਮ ਕਿਲਿੰਗ ਐਂਡ ਡਰਾਈਵਿੰਗ ਆਫ ਅ ਗੇਮ ਐਂਡ ਦ ਐਕਸਪਲੋਇਟੇਸ਼ਨ ਆਫ ਫਾਰਮਲੈਂਡ। ਹੁਣ ਮੈਨੂੰ ਐਕਸਪਲੋਇਟੇਸ਼ਨ ਦਾ ਮਤਲਬ ਨਹੀਂ ਪਤਾ ਬਟ ਮੈਂ ਅਜ਼ਿਊਮ ਕਰ ਰਿਹਾ ਕੋਈ ਨੈਗੇਟਿਵ ਹੀ ਹੋਊਗਾ ਕਿਉਂਕਿ ਬਰੂਟੈਲਿਟੀ ਆ ਗਈ ਐਲਕੋਹਲਿਜ਼ਮ ਕਿਲਿੰਗ ਡਰਾਈਵਿੰਗ ਆਫ ਗੇਮ ਇਹ ਨੈਗੇਟਿਵ ਹੀ ਹੈ। All this together insufficient to explain the degree of defeat. The crucial factor was not people, plants, animal, but germs. Germs ਕਰਕੇ ਪ੍ਰੋਬਲਮ ਹੋਈ ਹੈ। Smallpox was the worst and the most spectacular of infectious disease mowing down the Native Americans. Mowing ਵਾਲਾ ਖਤਮ ਕਰ ਰਿਹਾ। The first recorded pandemic of disease in British North Africa detonated ਮਤਲਬ ਨੇ start ਕਰ ਦਿੱਤਾ among the Algonquin of Massachusetts in the early 1630s. William Bradford of Plymouth Plantation wrote that victims fell down so generally of disease as they were in the end not able to help one another, not to make a fire, nor fetch little water to drink, nor any to bury the dead. मतलब बंदे नहीं बचे मतलब लोग मर रहे हैं। The missionaries and traders who ventured into the American interior told the same appalling मतलब बुरी stories about smallpox। मतलब smallpox ਦੇ ਨੁਕਸਾਨ ਦੱਸ ਰਹੇ ਆ। In 17 मतलब ਲੋਕੀ ਮਰ ਗਏ ਸਾਰੇ ਕੁਝ ਹੋ ਗਿਆ। 1738 epidemic destroyed half of the Cherokee. In 1759 near half the Catawbas. The first years of the next century, two-thirds of Omaha's and perhaps half the entire population lost one of the mountains and perhaps people of high plains। मतलब ਸਾਰੀ नेक डेथ ही है। ठीक है लोकल पीपल नेटिव अमेरिकन हो गए लोकल पीपल। ਹੁਣ ਆਪਾਂ ਕੁਐਸਚਨ ਰੀਡ ਕਰਦੇ ਹਾਂ। डिस्क्रिप्शन ऑफ इंपॉर्टेंट स्पीशीज ਦਾ ਨਹੀਂ ਹੈਗਾ ਉਹ ਆਪਾਂ ਪਹਿਲੇ ਕਹਿ ਚੁੱਕੇ ਹਾਂ। ਠੀਕ ਹੈ ਇੰਗਲਿਸ਼ ਕਲੋਨੀ ਸੀ ਗੱਲ ਨਹੀਂ ਹੋਈ। ਰੀਜ਼ਨ ਵਾਈ ਬੋਥ ਨਿਊ ਵਰਲਡ ਐਂਡ ਐਕਸਪੀਰੀਅੰਸ ਪੋਪੂਲੇਸ਼ਨ ਗਰੋਥ ਤਾਂ ਮਰੀ ਬਹੁਤ ਆ ਗਰੋਥ ਤਾਂ ਹੈ ਹੀ ਨਹੀਂ। 28 ਨਹੀਂ ਸਕਦਾ। ਫਾਰਮੇਸ਼ਨ ਆਫ ਨਿਊ ਕੰਟੀਨੈਂਟ ਐਕਸਪਲੇਨ ਉਹ ਹੋ ਚੁੱਕਾ 100% ਸ਼ੋਰ ਹੈ ਇਹੀ ਆਨਸਰ ਆ। ਰੀਜ਼ਨ ਵਾਈ ਇੰਡੀਜੀਨਸ ਪੋਪੂਲੇਸ਼ਨ ਡਿਕਲਾਈਨਡ ਇਹ ਹੋ ਸਕਦਾ ਕਿਉਂ ਨੇ ਸਮਾਲ ਪੈਕਸ ਰੀਜ਼ਨ ਦੱਸਿਆ। ਸੋ ਆਈ ਵਿਲ ਗੋ ਫॉर 30 ਦਾ ਈ ਪੈਰਾ ਕਿਹੜਾ ਪੈਰਾਗ੍ਰਾਫ ਆਪਾਂ ਰੀਡ ਕੀਤਾ ਹੈ 30 ਦਾ ਆਪਾਂ ਰੀਡ ਕੀਤਾ ਜਸਟ ਗਿਵ ਮੀ resistance to the Europeans E paragraph yes 30th ਦਾ ਮੈਂ ਲਗਾਉਂਗਾ E। ਠੀਕ ਹੈ ਤੇ ਮੈਂ C ਰਿਮੂਵ ਹੀ ਕਰ ਰਿਹਾ ਕਿਉਂਕਿ ਇਹ C ਦਾ ਬਣ ਨਹੀਂ ਰਹੀ ਤਾਂ ਮੈਨੂੰ ਇਹੀ ਲੱਗ ਰਿਹਾ। ਸੋ ਆਈ ਐਮ ਗੋਇੰਗ ਵਿਦ 30 ਵਿਦ E। ਉਸ ਤੋਂ ਬਾਅਦ 30 ਆਪਣਾ ਹੋ ਗਿਆ ਔਰ E ਪੈਰਾਗ੍ਰਾਫ ਹੁਣ ਮੈਂ F ਪੈਰਾਗ੍ਰਾਫ ਰੀਡ ਕਰੂੰਗਾ। Export of Americans native animals have not revolutionized old world agriculture or ecosystem as introduction of European animals to the new world did. America's gray squirrels and muskats, ठीक है जी, and few others have established themselves east of the Atlantic. कुछ animals बारे गल हो रही है and west of the Pacific, but that has not made much of a difference. Some of the America's domesticated animals are raised in the old world, but turkeys have not displayed chickens and geese, and guinea pigs have proved useful in laboratories, but not have usurped rabbits. usurped मतलब आई थिंक खत्म करना जो वर्ड नहीं भी पता तक कोई प्रॉब्लम नहीं हैगी। ठीक है जी बट हैव नॉट usurped rabbits in the butcher shops। एक मिनट ओके एक बार दोबारा रिपीट करूं मैं थोड़ा इतना क्लियर नहीं होया। एक्सपोर्ट ऑफ अमेरिका ਦੇ नेटिव एनिमल्स ने रेवोल्यूशन नहीं किया ओल्ड सिस्टम। इंट्रोडक्शन ऑफ यूरोपियन एनिमल्स टू द की वर्ड डिड ਜਿੱਦਾਂ यूरोपियन एनिमल्स ने न्यू वर्ड ने ਕੀਤਾ ਸੀ। ठीक है ਅਮਰੀਕਾਸ ਗ੍ਰੇ ਸਕੁਅਰਲਸ ਮਸਕਟਸ ਉਹਨੇ ਸਾਰੇ ਨੁਕਸਾਨ ਦੱਸੇ ਕਿ ਨਹੀਂ ਉਹਨੂੰ ਚੇਂਜ ਕੀਤਾ। ਹੁਣ ਕੁਐਸਚਨ ਰੀਡ ਕਰਦੇ ਆਪਾਂ 27 ਦਾ ਤੇ ਆਪਾਂ ਨੂੰ ਹੋ ਚੁੱਕਾ ਹੈ ਕਿ ਨਹੀਂ ਹੈਗਾ 28 ਵੀ ਨਹੀਂ ਹੈਗਾ। ਪੋਪੂਲੇਸ਼ਨ ਗਰੋਥ ਦੀ ਗੱਲ ਨਹੀਂ। ਫਾਰਮੇਸ਼ਨ ਨਿਊ ਕੰਟੀਨੈਂਟਸ ਹੋ ਚੁੱਕਾ। ਰੀਜ਼ਨ ਪੋਪੂਲੇਸ਼ਨ ਡਿਕਲਾਈਨਡ ਹੋ ਚੁੱਕਾ। ਸਪੀਸ਼ੀਜ਼ ਲੈਕਿੰਗ ਦੀ ਬਾਰੇ ਗੱਲ ਨਹੀਂ ਹੋਈ। ਡਿਸਕ੍ਰਿਪਸ਼ਨ ਸਮ ਐਨੀਮਲ ਸਪੀਸ਼ੀਜ਼ ਬੀਇੰਗ ਇਨਫੈਕਟਿਵ ਹੁਣ ਆ ਦੇਖੋ ਇਨਫੈਕਟਿਵ ਦੀ ਗੱਲ ਹੈ ਕਿਉਂਕਿ ਉਹ ਜਿਹੜੇ ਹੈ ਐਨੀਮਲ ਸੀਗੇ ਸਕੁਅਰਲਸ ਹੈਵ ਫਿਊ ਅਦਰ ਐਸਟੈਬਲਿਸ਼ਡ ਦੈਮਸੈਲਫ ਬਟ ਦੈਟ ਹੈਜ਼ ਨੋਟ ਮਚ ਅ ਡਿਫਰੈਂਸ ਨਹੀਂ ਕੀਤਾ ਮਤਲਬ ਇਨਫੈਕਟਿਵ ਰਹੇ। ਸੋ ਵਾਟ ਆਈ ਵਿਲ ਡੂ ਇਜ਼ ਫਿਰ ਮੈਨੂੰ ਲੱਗ ਰਿਹਾ 32 ਦਾ ਆਨਸਰ ਹੋ ਸਕਦਾ F ਪੈਰਾਗ੍ਰਾਫ। ਸੋ 32 I will write F। ठीक है सो ਹੁਣ ਆਪਾਂ ਪੜਾਂਗੇ ਨੈਕਸਟ ਪੈਰਾਗ੍ਰਾਫ G।
सॉरी जी, हाँ जी किधर गया यार, एक मिनट ऐड बंद कर लिए, पता नहीं चेंज कितना होएगी ऐड, जस्ट हाँ यार, जस्ट गिव मी अ मोमेंट, इधर रीड करके देखते हैं इस पैसे जाएगा जी। ये- यार ऐड नहीं इम्प्रूव हो रही है, एक सेकंड। हाँ जी, वेलकम बैक। हुण ऐड रिमूव हो चुकी है, सॉरी रिमूव नहीं हो रही सी। ओके, हुण जी पैराग्राफ आप रीड करेंगे। द न्यू वर्ड्स ग्रेट कंट्रीब्यूशन टू द ओल्ड इज इन क्रॉप प्लांट्स। ओके, हुण क्रॉप प्लांट्स ਦੇ ਵਿੱਚ ਉਹਦਾ ਕੰਟਰੀਬਿਊਸ਼ਨ ਹੈਗਾ ਆ। Maize, white potatoes, sweet potatoes, various squashes, chilies, maniac have become essentials in the diet of hundreds and billions of Europe. ਇਹ ਫੂਡ ਬਾਰੇ ਗੱਲ ਹੋ ਰਹੀ ਹੈ ਜੋ ਨੇ ਪੋਜ਼ਿਟਿਵ ਦੱਸ ਰਿਹਾ, ਯੂਰੋਪੀਅਨਸ, ਅਫਰੀਕਨਸ, ਏਸ਼ੀਅਨਸ, देयर influence on world for people like that of wheat and rice on new world people goes far to explain the global population explosion of past 3 centuries। ठीक है जी, मतलब पॉजिटिव चीज़ा दस रहे हैं, इन्फ्लुएंस दस रहे हैं। द कोलंबियन एक्सचेंज हैज बीन इंडिस्पेंसिबल, मतलब बहुत इंपॉर्टेंट फैक्टर इन डेमोग्राफी मतलब रैंच एक्सप्लोजन च बहुत इंपॉर्टेंट फैक्टर रोल प्ले किया है उन्हें। ਹੁਣ ਆਪਾਂ ਫੇਰ ਰੀਡ ਕਰਾਂਗੇ। ਓਕੇ, ਸਾਡੇ ਕੁਐਸਚਨਸ ਕੀ ਆ, ਹੁਣ ਪਹਿਲਾਂ ਮੈਂ ਕੋਈ ਦੇਖੂੰਗਾ ਮੇਰੇ ਕਿਹੜੇ ਕੁਐਸਚਨਸ ਰਹਿ ਗਏ ਆ। मेरे रह गए 28 रह गए, 33 रह गया। सो 28 33 पहले रीड करूंगा जस्ट टू सेव टाइम। द रीजन वाई बोथ न्यू वर्ल्ड एंड ओल्ड वर्ल्ड एक्सपीरियंस पॉपुलेशन ग्रोथ, आई थिंक ग्रोथ की ही गल थोड़ी बहुत हुई है आई गेस। जी, द न्यू वर्ल्ड कंट्रीब्यूशन potatoes diets of hundreds of millions in African influence गो आ देख ग्लोबल पॉपुलेशन एक्सप्लोजन सीधे मिल गया था। सो ऑब्वियसली ਇਹਦਾ आंसर हैगा 28 ਦਾ आंसर हैगा अपना जी पैराग्राफ। सो 28 आई एम गोइंग टू राइट जी। ਉਸ ਤੋਂ ਬਾਅਦ ਹੁਣ ਰਹਿ ਗਿਆ 33 ਤੇ 34 ਚ ਥੋੜੀ ਕਨਫਿਊਜ਼ਨ ਆ। ਓਕੇ, ਸੋ ਐਚ ਪੈਰਾਗ੍ਰਾਫ ਰਹਿ ਗਿਆ, ਲਾਸਟ ਪੈਰਾਗ੍ਰਾਫ ਆਈ ਗੈਸ। all this I had to do, this had nothing to do with the superi- uh, superiority or inferiority of biosystems in absolute sense. It has to do with the environmental contrast. Marine Indians were accustomed to living in one particular kind of environment, Europeans, Africans in other. But difference मतलब ना superior ना कोई inferior है। Old world people came to America, they bought their plants, animals, like old world America है, अपने plants ले, animals ले, germs भी ले, creating kind of environment which they were already adapted। जिस environment adapt से उदा ਦਾ ਉਹਨਾਂ ਨੇ ਉੱਥੇ ਬਣਾ ਲਿਆ, ਇਹਦੇ ਨੰਬਰ ਉਹਨਾਂ ਦੇ ਵੱਧ ਗਏ। American Indians had not adapted to European germs, ਉੱਥੇ ਦੇ ਲੋਕੀ European germs ਨੂੰ adapt ਨਹੀਂ ਹੋਏ, so their numbers plunge ਮਤਲਬ ਡਿੱਗ ਗਏ। That decline has reversed in our time as American Indians population have adapted to old, but ਉਹ decline ਹੋਏ reverse ਹੋ ਚੁੱਕਾ, ਮਤਲਬ ਹੁਣ ਵੱਧ ਗਏ ਹੋਊਗੇ। American population adapt ਕਰ ਚੁੱਕੀ ਹੈ old world's environment influence, but a demographic triumph of the invaders, triumph ਹੁੰਦਾ victory, invaders ਜਿਹੜੇ ਆਉਂਦੇ ਆ ਬਾਹਰੋਂ, which was the most spectacular feature, मतलब ਇਹ spectacular feature ਸੀ। ਹੁਣ obviously I have to read the question, ਥੋੜਾ ਆਈਡੀਆ ਹੋ ਗਿਆ ਤੇ ਮੈਨੂੰ ਸਿਰਫ ਰਹਿ ਗਿਆ 33। ओवर सक्सेस ही लिखा है, सो मैं 33 से सक्सेस ही लगा दूंगा ऑप्शन जी, सॉरी एच। 33 से लगा दूंगा मैं एच। ओके, ਹੁਣ मैं कोई दोबारा चेक नहीं करना बिकॉज मैं बोर हो चुका है इस चीज़ तो, है ना, अपने को टाइम भी घट होंगे। सो मैं इतने करूँगा कि सी ऊपर लगाया हुआ है तो फिर इतने मैं डी लगा दूंगा क्योंकि रिपीट तो आंसर होना नहीं। सो आई एम गोइंग विद डी। हाई तो वीडियो लग रही है तो लाइक भी जरूर करियो ताकि मैं होर इदां दी वीडियोस बनावा। ओके, नाउ लेट्स डू द रिमेनिंग क्वेश्चंस। ओके, हुण है ट्रू फॉल्स। True false, European settlers built fences to keep their cattle and horses inside। ਇਹ ਪੜਿਆ ਸੀ ਕੈਟਲ, ਪੜਿਆ ਸੀ ਨਾ, ਜੋ ਆਪਾਂ ਨੂੰ ਆਈਡੀਆ ਹੋਵੇ ਕਿ ਉਹ ਕਰਦੇ ਆਪਣੇ ਹਾਰਸਸ ਲਈ ਉਹਨਾਂ ਨੇ ਫੈਂਸਿਸ ਬਣਾਏ ਸੀ। ਆਈ ਥਿੰਕ ਹਾਰਸਸ ਵਾਲਾ ਪੈਰਾਗ੍ਰਾਫ ਹੈਗਾ, ਹਾਰਸਸ ਵਾਲਾ ਪੈਰਾਗ੍ਰਾਫ ਸੀਗਾ ਆਪਣੇ ਹਾਰਸਸ ਦੇ ਵਿੱਚ ਆ ਦੇਖੋ ਫੈਂਸਿਸ। Cattle and horses were brought ashore in early 1600s, and hospitals climate many wandered free with a little more evidence of the connection to humanity than collars with the hook at the bottom। Fences were not to keep living stock in but for keep livestock out। in अंदर ही रखनी सी, बाहर रखनी सी। आई थिंक क्वेश्चन किया, क्वेश्चन आएगा
ਕੀਪ देयर कैटल इनसाइड, ਉੱਥੇ ਲਿਖਿਆ ਬਾਹਰ ਰੱਖਣੀ ਸੀ, ਇਹਦਾ ਆਨਸਰ ਹੋ ਗਿਆ ਫਿਰ ਫਾਲਸ। ਜਸਟ ਗਿਵ ਮੀ ਅ ਮੋਮੈਂਟ। ਸੋ ਇਹਦਾ ਆਨਸਰ ਆਪਾਂ ਲਿਖਾਂਗੇ ਫਾਲਸ। ਉਸ ਤੋਂ ਅਗਲਾ, ਇੰਡੀਜੀਨੀਅਸ ਪੀਪਲ ਹੈਡ ਬੀਨ ਬਰੂਟਲੀ ਕਿਲਡ ਬਾਈ ਯੂਰੋਪੀਅਨ ਕॉलोनिस्ट, ਇਹ ਵੀ ਆਪਾਂ ਕਿਤੇ ਰੀਡ ਕੀਤਾ ਸੀਗਾ, ਥੋੜਾ ਜਿਹਾ ਆਪਾਂ ਐਡ ਹੋ ਜੂਗਾ ਸੀ, ਮਾਰ ਦਿੱਤੇ ਸੀਗੇ ਕਾਫੀ ਸਾਰੇ ਲੋਕੀ ਉਹਨਾਂ ਨੇ। ਇੰਡੀਜੀਨੀਅਸ ਹੁਣ ਅਗਰ ਹੁਣ ਸਪੋਜ਼ ਸੌਖਾ ਤਰੀਕਾ ਕੀ ਆ, ਹੁਣ ਆਪਾਂ ਆਨਸਰਸ ਲਿਖੇ ਹੋਏ ਆ, ਠੀਕ ਆ, ਆਪਾਂ ਇਹ ਵਾਲਾ ਪੈਸੇਜ ਰੀਡ ਕਰਦੇ ਆ, ਕੁਐਸਚਨ ਦੇਖਦੇ ਆ ਕਿ ਇੰਡੀਜੀਨੀਅਸ ਵਾਲਾ ਕਿਹੜਾ ਸੀ। ਲੈਟ ਮੀ ਗਿਵ ਐਨ ਐਗਜ਼ਾਮਪਲ। ਇੱਥੇ ਇੰਡੀਜੀਨੀਅਸ ਵਾਲਾ ਸੀਗਾ ਡਿਕਲਾਈਨ ਇਨ ਦਾ ਪੋਪੂਲੇਸ਼ਨ। ਹੁਣ ਇਹਦਾ ਮੈਂ ਆਨਸਰ ਲੱਭੂਗਾ ਕਿ ਇਹਦਾ ਆਨਸਰ ਮੈਂ ਕੀ ਲਿਖਿਆ ਸੀ 30 ਦਾ, ਇਹਦਾ ਮੈਂ ਆਨਸਰ ਲਿਖਿਆ ਸੀ ਈ, ਠੀਕ ਹੈ। ਹੁਣ ਮੈਂ ਈ ਲਿਖਿਆ ਸੀ ਤਾਂ ਆਈ ਵਿਲ ਟਰਾਈ ਟੂ ਰੀਡ ਈ ਪੈਸੇਜ, ਤੇ ਮੈਨੂੰ ਲੱਗੂਗਾ ਕਿ ਸ਼ਾਇਦ ਈ ਦੇ ਵਿੱਚ ਹੀ ਆਨਸਰ ਹੋਊਗਾ। ਓਕੇ, ਦੁਬਾਰਾ ਰੀਡ ਕਰਦੇ ਹਾਂ। ਦੇਖੋ, नेटिव अमेरिकन रेजिस्टेंस यूरोपियन वाज इनफेक्टिव, इंडिजीनियस पीपल सफर फ्रॉम वाइट ब्रूटैलिटी। ब्रूटैल वाइट मतलब गोरिया ने मारिया सी। सो हुण मैं ज़्यादा नहीं रीड करूँगा तो मैं अज्यूम करूँगा आंसर ट्रू होगा, ठीक है। इसलिए पैसेज पढ़ने का फायदा, सानू आइडिया हो जाएगा पहले कि आंसर कितने हो सकता है, तो यू कैन मूव टू क्वेश्चंस। सो आई विल सॉरी मैं हुण लिखूँगा ओके। सो 36 का मैं लिखूँगा ट्रू। यार ट्रू लिख दें, लिख नहीं हो रहा, आई डोंट नो वाई। तो 37 का आप करते हैं, 37 तक लास्ट क्वेश्चन देखते हैं। लास्ट क्वेश्चन इज 37 क्वेश्चन इज, अमेरिका's domesticated animals such as turkey become popular in old world। ਹੁਣ मैं ਲੱਭਣਾ है कि मैं डोमेस्टिकेटेड एनिमल अमेरिका वाला कितने सीगा। सो दोबारा मैं आंसर्स देखूंगा, क्वेश्चन देखूंगा ऊपर वाले। अमेरिका वाला क्वेश्चन या तो मैं इतने को ट्राई करूंगा। डिस्क्रिप्शन ऑफ इम्पोर्टेड स्पीशीज नहीं मिल रहा है, रीजन वाई ओल्ड वर्ड नहीं आइडिया हो रहा, लैग्ड इन ओल्ड वर्ड ये भी नहीं मैंने आइडिया हो रहा। सो व्हाट आई एम गोइंग टू डू इज मैं पैसे दे जाऊंगा बिकॉज नहीं मिल, मैंने याद नहीं आ रहा। सो मैं इतने देखूंगा अमेरिकन कितने लिखे, कितने अमेरिका लिखा है, ठीक है जी। तो एक लिखा होया इतने अमेरिकन नेटिव एनिमल्स है, इतों मैं रीड करना स्टार्ट करूंगा। American export of American native animals have not revolutionized old world agriculture or ecosystem as introduction of European animals to the new world did। एक बार मैं क्वेश्चन दोबारा रीड करूंगा, जस्ट गिव मी अ मोमेंट। जी पैराग्राफ नहीं आ रहा, थोड़ा इशू हो रहा है। आई थिंक इतने ही आप वीडियो खत्म कर दे, काफ़ी लंबी होगी। दोबारा मैं ट्रू फॉल्स क्वेश्चन से बना दूंगा, आप इन्ने आंसर चेक कर लेने सो दैट यू गाइस गेट द आइडिया। जस्ट गिव मी अ मोमेंट। पैसे का नाम है गया द कोलंबियन एक्सचेंज, द कोलंबियन एक्सचेंज रीडिंग अपने आंसर दे दें। ओके, नाल आप खोल लेना अपना। ओके, सी जी ए ई बी एफ एच डी फॉल्स ट्रू। जिन्ने आप क्वेश्चंस किए सारे ट्रू आ। आई होप तुहानू समझ लगे होगी किस तरीके ना करना। नेक्स्ट वीडियो होर अच्छी इंप्रूवमेंट बनाने की कोशिश करूंगा। डू लाइक शेयर एंड सब्सक्राइब। थैंक यू सो मच।